ਇਸ ਵਾਲੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਕਲਾਸ 10ਵੀਂ ਚੈਪਟਰ ਆਪਣਾ 7ਵਾਂ ਚੱਲਦਾ ਪਿਆ ਨਿਰਦੇਸ਼ ਅੰਕ ਜਮਾਇਤੀ ਜਿਸ ਦੀ ਆਪਾਂ ਅਭਿਆਸ 7.2 ਦੇ ਸਵਾਲ ਕਰਦੇ ਪਏ ਸੀ। ਤੋ ਇਸ ਤੋਂ ਪਹਿਲਾਂ ਇਸੇ ਅਭਿਆਸ ਦੇ ਆਪਾਂ 2 ਪਾਰਟ ਕਰ ਲਏ ਸੀ। ਪਾਰਟ 1 ਦੇ ਵਿੱਚ ਕੁਐਸਚਨ 1, 2 ਅਤੇ 3, ਪਾਰਟ 2 ਦੇ ਵਿੱਚ 4, 5 ਅਤੇ 6 ਤੱਕ ਆਪਾਂ ਡਿਸਕਸ ਕਰ ਲਏ ਸੀ। ਤੋ ਇਹ ਇਸ ਅਭਿਆਸ ਦਾ ਲਾਸਟ ਭਾਗ ਆ ਪਾਰਟ ਨੰਬਰ 3, ਜਿਹਦੇ ਵਿੱਚ ਜਿਹੜੇ ਆਪਣੇ ਕੁਐਸਚਨ 8, 9 ਅਤੇ 10 ਰਹਿ ਗਏ ਸੀ ਉਹਨਾਂ ਨੂੰ ਆਪਾਂ ਡਿਸਕਸ ਆ ਜਿਹੜਾ ਕਰਾਂਗੇ। ਤਾਂ ਕੁਐਸਚਨ ਨੰਬਰ 8 ਦੇ ਵਿੱਚ ਹੈਗਾ ਕਿ ਜੇਕਰ ਏ ਅਤੇ ਬੀ ਕ੍ਰਮਵਾਰ ~2, ~2 ਅਤੇ ~2, ~4 ਹੋਣ ਤਾਂ ਬਿੰਦੂ ਪੀ ਦੇ ਨਿਰਦੇਸ਼ ਅੰਕ ਪਤਾ ਕਰੋ ਤਾਂ ਕਿ ਏ ਪੀ ਬਰਾਬਰ ਹੈ 3/7 ਏ ਬੀ ਹੋਵੇ ਅਤੇ ਪੀ ਰੇਖਾ ਖੰਡ ਏ ਬੀ 'ਤੇ ਸਥਿਤ ਹੋਵੇ। ਤਾਂ ਸਭ ਤੋਂ ਪਹਿਲਾਂ ਜਿਵੇਂ ਆਪਾਂ ਪਿਛਲੇ ਕੁਐਸਚਨਾਂ ਦੇ ਵਿੱਚ ਪਹਿਲੇ 7 ਕੁਐਸਚਨਾਂ ਦੇ ਵਿੱਚ ਸਭ ਤੋਂ ਪਹਿਲਾਂ ਡਾਇਗ੍ਰਾਮ ਡਰਾਅ ਕਰ ਲਈਦੀ ਆ। ਤੋ ਆਪਾਂ ਨੂੰ ਇੱਕ ਰੇਖਾ ਖੰਡ ਦਿੱਤਾ ਹੋਇਆ, ਰੇਖਾ ਖੰਡ ਇੱਥੇ ਆਪਾਂ ਏ ਬੀ 1 ਬਣਾ ਲੈਣਾ ਹੈਗਾ, ਰਫ ਜੀ ਡਾਇਗ੍ਰਾਮ ਆਪਾਂ ਡਰਾਅ ਕਰ ਲੈਣੀ ਆ। ਤੋ ਮੰਨ ਕੇ ਚੱਲਦੇ ਹਾਂ ਆਪਣੇ ਕੋਲ ਇਹ ਕਿਹੜੀ ਰੇਖਾ ਖੰਡ ਆ, ਏ ਬੀ। ਤੋ ਇਸ ਦੇ ਨਿਰਦੇਸ਼ ਅੰਕ ਕਿਹੜੇ ਕਿਹੜੇ ਆ, ਕ੍ਰਮਵਾਰ। ਕ੍ਰਮਵਾਰ ਦਾ ਮਤਲਬ ਹੁੰਦਾ ਆਹ ਵਾਲਾ ਏ ਦਾ ਆਜੂਗਾ, ਬੀ ਲਿਖਿਆ ਵਾ ਆਹ ਬੀ ਦੇ ਆ ਜਾਣਗੇ। ਤੋ ਏ ਦੇ ਨਿਰਦੇਸ਼ ਅੰਕ ਹੈਗੇ ~2, ~2, ਬੀ ਦੇ ਨਿਰਦੇਸ਼ ਅੰਕ ਹੈਗੇ ਆ ਦੋ ~4, ਠੀਕ ਆ। ਇਸੇ ਤਰ੍ਹਾਂ ਇਹਦੇ 'ਤੇ ਕਹਿੰਦੇ ਇਹਨਾਂ ਦੇ ਰੇਖਾ ਖੰਡ ਏ ਬੀ 'ਤੇ ਕਿਹੜਾ ਬਿੰਦੂ ਹੈਗਾ, ਪੀ। ਤੋ ਇਹਦੇ ਆਪਾਂ ਨਿਰਦੇਸ਼ ਅੰਕ ਜਿਹੜੇ ਹੈਗੇ ਆ ਖੁਦ ਪਤਾ ਕਰਨੇ ਆ। ਤੋ ਇਹਨਾਂ ਨੂੰ ਕਹਿ ਦਿੰਦੇ ਆ XY, ਠੀਕ ਆ। ਤੋ ਇੱਕ ਹੋਰ ਆਪਾਂ ਨੂੰ ਕੀ ਦਿੱਤਾ ਹੋਇਆ, ਇੱਕ ਕੰਡੀਸ਼ਨ ਦਿੱਤੀ ਵੀ ਆ ਕਿ ਏ ਪੀ ਬਰਾਬਰ ਹੈ 3/7 ਏ ਬੀ। ਤੋ ਇਸ ਦਾ ਵੀ ਦੇਖਾਂਗੇ ਯੂਜ਼ ਕਿੱਥੇ ਹੁੰਦਾ। ਸਭ ਤੋਂ ਪਹਿਲਾਂ ਜਦੋਂ ਵੀ ਆਪਾਂ ਨੂੰ ਇਸ ਤਰ੍ਹਾਂ ਦਿੱਤੇ ਹੁੰਦੇ ਪੁਆਇੰਟ ਆਪਾਂ ਕੀ ਕਰਦੇ ਹਾਂ, ਪਹਿਲੇ ਪੁਆਇੰਟਾਂ ਨੂੰ ਕਹਿ ਦਿੰਦੇ ਹਾਂ X1, Y1, ਇਹ ਪੁਆਇੰਟਾਂ ਨੂੰ ਕਹਿ ਦਈਦਾ X2, Y2, ਇਹ ਆਪਣੇ XY ਹੁੰਦੇ ਆ, ਇੱਥੇ ਹੁੰਦਾ M1, M2, ਠੀਕ ਆ। ਤੋ ਹੁਣ ਆਪਾਂ ਨੂੰ ਪਤਾ ਕਿ ਇਹਦੇ ਵਿੱਚ ਜੇ ਆਪਾਂ ਨਿਰਦੇਸ਼ ਅੰਕ ਪਤਾ ਕਰਨੇ ਆ ਐਕਸ ਅਤੇ ਵਾਈ, ਤਾਂ ਆਪਾਂ ਨੂੰ ਕਿਹੜਾ ਸੂਤਰ ਲਾਉਣਾ ਪੈਣਾ ਹੈਗਾ, ਸੈਕਸ਼ਨ ਫਾਰਮੂਲਾ ਵਿਭਾਜਨ ਸੂਤਰ, ਜਿਹਦੇ ਵਿੱਚ ਆਪਣੇ ਕੋਲ ਆਹ ਵਾਲਾ ਐਕਸ ਆ ਜਿਹੜਾ ਆਹ ਵਾਲਾ ਪੀ ਵਾਲਾ ਪੁਆਇੰਟ ਇਹ ਕਾਹਦੇ ਬਰਾਬਰ ਆਊਗਾ, M1 X2, M2 X1 ਵਟੇ ਦੇ ਵਿੱਚ M1 ਜੋੜ M2। ਪਹਿਲਾਂ ਆਪਾਂ ਦੋਨੋਂ ਚੀਜ਼ਾਂ ਲਿਖ ਲਈਏ। ਤਾਂ ਇੱਥੇ ਆਪਾਂ ਲਿਖਾਂਗੇ ਕਿ ਐਕਸ ਬਰਾਬਰ ਨਾਲ ਲਿਖ ਦਿੰਦੇ ਹਾਂ ਸੈਕਸ਼ਨ ਫਾਰਮੂਲਾ, ਠੀਕ ਆ। ਤੋ ਇਹ ਕਾਹਦੇ ਬਰਾਬਰ ਹੁੰਦਾ, MX ਜੋੜ MX ਵਟੇ ਦੇ ਵਿੱਚ M1 ਜੋੜ M2। ਇਹਦਾ ਆਪਾਂ ਸ਼ੋਰਟਕੱਟ ਕੀਤਾ ਸੀ, ਇਹਨੂੰ ਆਪਾਂ ਕੀ ਲਿਖਣਾ ਹੈਗਾ, 12, 21, 12, 21। ਤੋ ਇਹ ਫਾਰਮੂਲਾ ਬਣ ਜਾਂਦਾ। ਵਾਈ ਵਾਲਾ ਨਿਰਦੇਸ਼ ਅੰਕ ਕਾਹਦੇ ਬਰਾਬਰ ਹੁੰਦਾ, MY ਜੋੜ MY ਵਟੇ ਦੇ ਵਿੱਚ M1 ਜੋੜ M2। ਤੋ ਇਹਦਾ ਮਤਲਬ ਹੋ ਗਿਆ 12, 21। ਤੋ ਇਹ ਵੀ ਫਾਰਮੂਲਾ ਵਾਈ ਦੇ ਨਿਰਦੇਸ਼ ਅੰਕ ਦਾ ਬਣ ਗਿਆ। ਹੁਣ ਇਹਦੇ ਵਿੱਚ ਆਪਾਂ ਨੂੰ X1, Y1, X2, Y2 ਦੇ ਮੁੱਲ ਤਾਂ ਹੈਗੇ ਆ, ਪਰ M1 ਅਤੇ M2 ਦਾ ਮੁੱਲ ਹੈ ਨਹੀਂਗਾ, ਠੀਕ ਆ। ਤੋ ਜੇ ਆਪਾਂ ਨੂੰ M1 ਅਤੇ M2 ਦੇ ਮੁੱਲ ਪਤਾ ਲੱਗ ਜਾਣ, ਫਿਰ ਆਪਾਂ ਫਾਰਮੂਲਿਆਂ ਦੇ ਵਿੱਚ ਭਰ ਦਾਂਗੇ ਅਤੇ ਆਪਣੇ ਕੋਲ ਆ ਪੀ ਦੇ ਨਿਰਦੇਸ਼ ਅੰਕ ਆ ਜਿਹੜੇ ਆ ਜਾਣਗੇ। ਤਾਂ ਆਹ ਵਾਲਾ ਆਪਾਂ
ਬੇਸਿਕਲੀ ਆਪਾਂ ਆਹ ਵਾਲਾ ਜਿਹੜਾ ਹੈਗਾ ਅਨੁਪਾਤ ਇਹਨਾਂ ਦਾ ਇਹ ਪਤਾ ਕਰਨਾ ਵੀ ਐੱਮ ਵਨ ਅਤੇ ਐੱਮ ਟੂ ਦਾ ਮੁੱਲ ਕੀ ਆ। ਤਾਂ ਇਹਦੇ ਲਈ ਆਪਾਂ ਨੂੰ ਆਹ ਇੱਕ ਹਿੰਟ ਦਿੱਤਾ ਵਾ ਕਿ ਏ ਪੀ ਕਿਹਦੇ ਬਰਾਬਰ ਆ, 3/7 ਏ ਬੀ। ਤਾਂ ਏ ਪੀ ਦਾ ਮਤਲਬ ਕੀ ਆ ਆਪਣੇ ਕੋਲ, ਐੱਮ ਵਨ ਇੰਨਾ ਹਿੱਸਾ, ਇੰਨਾ ਹਿੱਸਾ ਉਹ ਕਹਿੰਦੇ ਕਾਹਦੇ ਬਰਾਬਰ ਆ, 3/7 ਹਿੱਸਾ ਏ ਬੀ ਦਾ। ਤੋ ਆਹ ਸਾਰੇ ਏ ਬੀ ਦਾ 3/7 ਹਿੱਸਾ ਕੀ ਆ, ਏ ਪੀ। ਮਤਲਬ ਜੇ ਆਪਾਂ ਆਹ ਸਾਰਾ ਦੇਖੀਏ ਤਾਂ ਇਹਨਾਂ ਦੇ, ਇਹਨਾਂ ਨੇ ਕੁੱਲ ਹਿੱਸੇ ਕਿੰਨੇ ਕੀਤੇ ਹੋਏ ਆ ਏ ਬੀ ਦੇ, 7, ਜਿਨ੍ਹਾਂ 'ਚੋਂ 3 ਹਿੱਸੇ ਕਿਹਨੂੰ ਦੇ ਤੇ, ਏ ਪੀ ਨੂੰ। ਏ ਪੀ ਬਰਾਬਰ ਲਿਖਿਆ ਪੈਣਾ। ਜੇ ਹੁਣ ਆਪਾਂ ਧਿਆਨ ਨਾਲ ਦੇਖੀਏ ਸਾਰੇ ਦੇ ਹਿੱਸੇ ਕਿੰਨੇ ਆ, 7, ਇਹਨਾਂ 'ਚੋਂ ਜਿਹੜਾ ਏ ਪੀ ਦੇ ਹਿੱਸੇ ਆ ਇਹਨੂੰ ਕਿੰਨੇ ਦੇ ਤੇ, 3, ਤਾਂ ਦੂਜੇ ਜਿਹੜਾ ਪੀ ਬੀ ਹੋਇਆ, ਪੀ ਤੋਂ ਲੈ ਕੇ ਬੀ ਤੱਕ, ਇਹਦੇ ਕੋਲ ਕਿੰਨੇ ਹਿੱਸੇ ਆ ਜਾਣਗੇ, 4। ਓਬੀਅਸ ਆ ਕਿਉਂਕਿ ਕੁੱਲ ਹਿੱਸੇ ਕਿੰਨੇ ਆ ਆਪਣੇ ਕੋਲ, 7, ਇਹਦੇ 'ਚੋਂ ਏ ਪੀ ਦੇ ਹਿੱਸੇ ਕਿੰਨੇ ਆ, 3, ਤਾਂ ਪੀ ਬੀ ਦੇ ਹਿੱਸੇ ਕਿੰਨੇ ਆ ਜਾਣਗੇ, 4। ਇਹਨੂੰ ਕਿਵੇਂ ਲਿਖਾਂਗੇ, 4/7 ਏ ਬੀ। ਵੀ 4/7 ਹਿੱਸੇ ਏ ਬੀ ਦੇ ਕਿਹਦੇ ਕੋਲ ਆ, ਪੀ ਬੀ ਕੋਲ, ਰਾਈਟ ਆ। ਜੇ ਤੁਹਾਨੂੰ ਇੰਨਾ ਸਮਝ ਲੱਗ ਗਿਆ ਫਿਰ ਤਾਂ ਕੰਮ ਆਸਾਨ ਆ। ਹੁਣ ਆਪਾਂ ਨੂੰ ਇਹ ਚਾਹੀਦਾ ਐੱਮ ਵਨ ਅਨੁਪਾਤ ਐੱਮ ਟੂ, ਠੀਕ ਆ। ਤੋ ਬੇਸਿਕਲੀ ਇਹ ਹੈ ਕਿ ਏ ਪੀ ਅਨੁਪਾਤ ਪੀ ਬੀ। ਜੇ ਆਪਾਂ ਧਿਆਨ ਨਾਲ ਦੇਖੀਏ ਕੀ ਹੈ, ਏ ਪੀ ਅਨੁਪਾਤ ਪੀ ਬੀ, ਏ ਪੀ ਅਨੁਪਾਤ ਪੀ ਬੀ। ਹੁਣ ਅਨੁਪਾਤ ਦਾ ਮਤਲਬ ਹੁੰਦਾ ਵਟਾ, ਤੋ ਏ ਪੀ ਵਟਾ ਇਹਦਾ ਮਤਲਬ ਕੀ ਹੈ, ਪੀ ਬੀ, ਠੀਕ ਹੈ। ਅਨੁਪਾਤ ਦੀ ਜਗ੍ਹਾ ਕੀ ਲਿਖਤਾ, ਵਟਾ। ਹੁਣ ਏ ਪੀ ਦਾ ਮੁੱਲ ਕਿੰਨਾ, ਉਹ ਇਹਦੇ ਸਾਹਮਣੇ ਲਿਖ ਦਿੰਦੇ ਹਾਂ, 3/7 ਏ ਬੀ। ਵਟਾ ਪੀ ਬੀ ਦਾ, ਪੀ ਬੀ ਦਾ ਮੁੱਲ ਕਿੰਨਾ ਆਪਣੇ ਕੋਲ, 4/7 ਏ ਬੀ। ਤੋ ਆਪਾਂ ਦੇਖਿਆ ਉੱਪਰ ਏ ਬੀ ਨਾਲ ਏ ਬੀ ਕੱਟਤਾ, 7/7 ਕੱਟਿਆ ਗਿਆ, ਇਕੱਲਾ ਕੀ ਰਹਿ ਗਿਆ, 3/4। ਇਹਦਾ ਮਤਲਬ ਜਿਹੜਾ ਆਪਣੇ ਕੋਲ ਆਹ ਵਾਲਾ ਅਨੁਪਾਤ ਆ ਗਿਆ, ਜੇ ਇਹਨੂੰ ਫਿਰ ਵਟੇ ਨੂੰ ਅਨੁਪਾਤ ਦੇ ਵਿੱਚ ਲਿਖੀਏ ਤਾਂ ਇਹ ਕਿੰਨਾ ਬਣ ਗਿਆ, 3/4। ਤਾਂ ਇਹੀ ਆਪਣੇ ਕੋਲ ਆਜੂਗਾ ਐੱਮ ਵਨ ਦਾ ਮੁੱਲ, ਐੱਮ ਟੂ ਦਾ ਮੁੱਲ ਕਿੰਨਾ ਆਜੂਗਾ, 4। ਜੇ ਇੰਨਾ ਆਪਾਂ ਕਰ ਲਿਆ ਫਿਰ ਬਾਅਦ ਵਿੱਚ ਇਹ ਜਿੰਨੇ ਬੇਸਿਕ ਆਪਾਂ ਪਹਿਲਾਂ ਕੁਐਸਚਨ ਕੀਤੇ ਸੀ ਬਿਲਕੁਲ ਉਸੇ ਤਰ੍ਹਾਂ ਹੀ ਇਹ ਬਣ ਜੂਗਾ। ਤਾਂ ਐਕਸ ਦਾ ਮੁੱਲ ਤਾਂ ਇੱਥੇ ਲਿਖ ਦਿੰਦੇ ਹਾਂ, ਇਸ ਲਈ ਐਕਸ ਕਾਹਦੇ ਬਰਾਬਰ ਆਜੂਗਾ, ਆਹ ਵਾਲਾ ਐੱਮ ਵਨ ਐਕਸ ਟੂ ਜੋੜ ਐੱਮ ਟੂ ਐਕਸ ਵਨ ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ। ਤਾਂ ਐੱਮ ਵਨ ਦੀ ਜਗ੍ਹਾ ਆਪਾਂ ਕੀ ਭਰਾਂਗੇ, 3, ਗੁਣਾ ਐਕਸ ਟੂ, ਐਕਸ ਟੂ ਕਿੰਨਾ, 2, ਜੋੜ ਐੱਮ ਟੂ, ਐੱਮ ਟੂ ਹੈਗਾ 4, ਗੁਣਾ ਐਕਸ ਵਨ, ਐਕਸ ਵਨ ਹੈਗਾ ਘਟਾਓ ਦਾ 2, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ, ਮਤਲਬ 3/4, ਠੀਕ ਆ। ਆਹ ਬਣ ਗਿਆ 3×6, ਆਹ ਬਣ ਗਿਆ 4×8, ਪਰ ਕਾਹਦਾ ਆਜੂਗਾ, ਘਟਾਓ ਦਾ, ਵਟੇ ਦੇ ਵਿੱਚ 4×3=7। ਹੁਣ ਆਹ ਦੋਨਾਂ ਦੇ ਚਿੰਨ ਅਲੱਗ ਅਲੱਗ, ਤਾਂ ਘਟਾਓ ਕਰਾਂਗੇ, 8×2=6, 2, ਚਿੰਨ ਵੱਡੀ ਸੰਖਿਆ ਵਾਲਾ, ਤੋਂ 8 ਵੱਡਾ ਇਹਦੇ ਮੂਹਰੇ, ਮਾਈਨਸ, ਮਾਈਨਸ ਦਾ 2/7। ਤਾਂ ਜਿਹੜਾ ਆਹ ਵਾਲਾ ਐਕਸ ਨਿਰਦੇਸ਼ ਅੰਕ ਸੀ ਪੀ ਦਾ, ਇਹ ਕਿੰਨਾ ਆਊਗਾ, ਘਟਾਓ ਦਾ 2/7। ਇਸੇ ਤਰ੍ਹਾਂ ਵਾਈ ਵਾਲਾ, ਤੋ ਵਾਈ ਵਾਲਾ ਫਾਰਮੂਲਾ ਲਿਖ ਦਿੰਦੇ ਹਾਂ, ਐੱਮ ਟੂ ਵਾਈ ਵਨ, ਐੱਮ ਵਨ ਜੋੜ ਐੱਮ ਟੂ। ਹੁਣ ਐੱਮ ਵਨ ਦੀ ਜਗ੍ਹਾ ਫਿਰ 3, ਗੁਣਾ ਵਾਈ ਟੂ, ਵਾਈ ਟੂ ਹੈਗਾ ਘਟਾਓ ਦਾ 4, ਜਿਹੜਾ ਵੀ ਘਟਾਓ ਵਾਲਾ ਹੋਇਆ ਕਰੂਗਾ ਉਹਨੂੰ ਕਾਹਦੇ ਵਿੱਚ ਲਿਖ ਲਿਆ ਕਰੋ, ਬ੍ਰੈਕਟ ਦੇ ਵਿੱਚ, ਐੱਮ ਟੂ 4
ਗੁਣਾ ਵਾਈ ਵਨ, ਵਾਈ ਵਨ ਹੈਗਾ ਦੋ, ਵਟੇ ਦੇ ਵਿੱਚ ਤਿੰਨ ਜੋੜ ਚਾਰ, ਉੱਪਰ ਬਣ ਗਿਆ ਚਾਰ ਤੀਏ ਬਾਰ੍ਹਾਂ, ਪਰ ਕਾਹਦਾ ਆਊਗਾ ਘਟਾਓ ਦਾ ਜੋੜ, ਆਹ ਬਣ ਗਿਆ ਚਾਰ ਦੂਣੀ ਅੱਠ, ਵਟੇ ਦੇ ਵਿੱਚ ਸੱਤ। ਫਿਰ ਦੋਨਾਂ ਦੇ ਚਿੰਨ ਹੁਣ ਅਲੱਗ ਅਲੱਗ ਆ ਤਾਂ ਘਟਾਓ ਕਰਾਂਗੇ, ਬਾਰ੍ਹਾਂ 'ਚੋਂ ਅੱਠ ਘਟਾਏ ਚਾਰ, ਚਿੰਨ ਵੱਡੀ ਸੰਖਿਆ ਵਾਲਾ ਤੋਂ ਵੱਡੀ ਸੰਖਿਆ ਬਾਰ੍ਹਾਂ, ਇਹਦੇ ਮੂਹਰੇ ਘਟਾਓ ਆ, ਇੱਥੇ ਘਟਾਓ। ਤਾਂ ਆਪਣੇ ਕੋਲ ਜਿਹੜਾ ਲੋੜੀਂਦਾ ਬਿੰਦੂ ਸੀ ਪੀ, ਲੋੜੀਂਦਾ ਬਿੰਦੂ ਪੀ, ਉਹਦੇ ਨਿਰਦੇਸ਼ ਅੰਕ ਕਿਹੜੇ ਆ ਜਾਣਗੇ? ਐਕਸ ਵਾਲਾ ਪਹਿਲਾਂ ਲਿਖ ਦਿਉ ਘਟਾਓ ਦਾ ਦੋ ਵਟਾ ਸੱਤ, ਅਤੇ ਵਾਈ ਵਾਲਾ ਆ ਗਿਆ ਘਟਾਓ ਦਾ ਚਾਰ ਵਟਾ ਸੱਤ। ਇਹੀ ਆਪਣਾ ਇਸ ਸਵਾਲ ਦਾ ਆਂਸਰ ਆ। ਇਸ ਕੁਸ਼ਚਨ ਦੇ ਵਿੱਚ ਇੱਥੇ ਆਪਣੇ ਕੋਲ ਮਿਸਟੇਕ ਹੋ ਗਈ, ਇੱਥੇ ਵਾਈ ਵਨ ਦਾ ਮੁੱਲ ਆਪਾਂ ਦੋ ਲਿਖਤਾ, ਲਿਖਣਾ ਕੀ ਸੀ ਘਟਾਓ ਦਾ ਦੋ। ਤਾਂ ਇਹਦੇ ਨਾਲ ਕੀ ਫਰਕ ਪਊਗਾ, ਇੱਥੇ ਵੀ ਕੀ ਬਣ ਜੂਗਾ, ਚਾਰ ਦੂਣੀ ਅੱਠ ਘਟਾਓ ਦੇ ਅੱਠ। ਹੁਣ ਦੋਨਾਂ ਦੇ ਚਿੰਨ ਇੱਕੋ ਜੇ ਤਾਂ ਜੋੜ ਕਰਾਂਗੇ, ਬਾਰ੍ਹਾਂ ਅਤੇ ਅੱਠ ਕਿੰਨੇ ਆਉਣਗੇ, ਵੀਹ। ਚਿੰਨ ਵੱਡੀ ਸੰਖਿਆ ਵਾਲਾ ਤੋਂ ਘਟਾਓ ਦਾ ਚਿੰਨ, ਤਾਂ ਕਿੰਨਾ ਬਣ ਜੂਗਾ, ਘਟਾਓ ਦਾ ਵੀਹ ਵਟਾ ਸੱਤ। ਇਹ ਇਸਦਾ ਰਾਈਟ ਆਂਸਰ ਹੈ, ਇਹ ਤੁਸੀਂ ਕਰੈਕਟ ਕਰ ਲਿਓ। ਨੈਕਸਟ ਹੁਣ ਦੇਖਦੇ ਹਾਂ ਇਸਦਾ ਕੁਸ਼ਚਨ ਨੰਬਰ ਨੌਂ। ਤੋਂ ਅੱਗੇ ਕੁਸ਼ਚਨ ਨੰਬਰ ਨੌਂ ਦੇ ਵਿੱਚ ਹੈਗਾ ਕਿ ਬਿੰਦੂ ਏ ਘਟਾਓ ਦੋ ਕੌਮਾ ਦੋ, ਬੀ ਬਿੰਦੂ ਹੈਗਾ ਦੋ ਕੌਮਾ ਅੱਠ ਨੂੰ ਮਿਲਾਉਣ ਵਾਲੇ ਰੇਖਾ ਖੰਡ ਏ ਬੀ ਨੂੰ ਚਾਰ ਬਰਾਬਰ ਭਾਗਾਂ ਵਿੱਚ ਵੰਡਣ ਵਾਲੇ ਬਿੰਦੂਆਂ ਦੇ ਨਿਰਦੇਸ਼ ਅੰਕ ਪਤਾ ਕਰੋ। ਤੋਂ ਕੁਸ਼ਚਨ ਨੰਬਰ ਨੌਂ ਦੇ ਵਿੱਚ ਆਪਾਂ ਨੂੰ ਡਾਇਗਰਾਮ ਬਣਾਉਣੀ ਪੈਣੀ ਆ, ਬਿਲਕੁਲ ਉਸੇ ਤਰ੍ਹਾਂ ਰੇਖਾ ਖੰਡ ਇੱਕ ਬਣਾ ਲੈਣਾ, ਅਤੇ ਇਹਦੇ ਵਿੱਚ ਆਹ ਵਾਲਾ ਏ ਬਿੰਦੂ ਆ ਜੂਗਾ, ਇੱਥੇ ਬੀ, ਇਸ ਦੇ ਨਿਰਦੇਸ਼ ਅੰਕ ਏ ਦੇ ਆ ਜਾਣਗੇ ਘਟਾਓ ਦਾ ਦੋ ਕੌਮਾ ਦੋ, ਬੀ ਦੇ ਨਿਰਦੇਸ਼ ਅੰਕ ਦੋ ਕੌਮਾ ਅੱਠ। ਇਹਨੂੰ ਆਪਾਂ ਚਾਰ ਬਰਾਬਰ ਭਾਗਾਂ ਦੇ ਵਿੱਚ ਵੰਡਣਾ। ਦੇਖੋ ਜਿੰਨੇ ਆਪਾਂ ਭਾਗਾਂ ਦੇ ਵਿੱਚ ਵੰਡਣਾ ਹੋਵੇ ਉਹਦੇ ਤੋਂ ਇੱਕ ਘੱਟ ਉਹਦੇ 'ਤੇ ਪੁਆਇੰਟ ਲਾ ਲਈਦੇ ਆ। ਹੁਣ ਚਾਰ ਬਰਾਬਰ ਭਾਗਾਂ ਦੇ ਵਿੱਚ ਵੰਡਣਾ, ਤਾਂ ਆਪਾਂ ਇਹਦੇ 'ਤੇ ਕਿੰਨੇ ਪੁਆਇੰਟ ਲਾ ਲਾਂਗੇ, ਤਿੰਨ। ਮੰਨ ਕੇ ਚੱਲੋ ਇੱਕ ਇੱਥੇ ਪੁਆਇੰਟ ਲਾ ਲਿਆ ਪੀ, ਇੱਕ ਇੱਥੇ ਪੁਆਇੰਟ ਕਿਊ, ਇੱਕ ਇੱਥੇ ਪੁਆਇੰਟ ਆਰ, ਠੀਕ ਆ। ਤੋ ਇਹਦੇ ਨਾਲ ਕਿੰਨੇ ਹਿੱਸੇ ਇਹਦੇ ਬਣ ਗਏ, ਇੱਕ ਹਿੱਸਾ ਆਹ ਬਣ ਗਿਆ, ਇੱਕ ਹਿੱਸਾ ਇੱਥੇ ਦੋ, ਇੱਕ ਹਿੱਸਾ ਆਹ ਵਾਲਾ, ਇੱਕ ਆਹ ਵਾਲਾ। ਤੋ ਕਿੰਨੇ ਹਿੱਸੇ ਇਹਦੇ ਬਣ ਗਏ, ਇੱਕ ਦੋ ਤਿੰਨ ਚਾਰ। ਸਾਰੇ ਉਹਨਾਂ ਨੇ ਬਰਾਬਰ ਹਿੱਸੇ ਕਿਹਾ ਸੀ, ਤਾਂ ਕਰਕੇ ਸਭ ਨੂੰ ਇੱਕ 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 ਨਾਂ ਦਾ ਨਾਮ ਦਿੱਤਾ, ਠੀਕ ਆ। ਤੋ ਹੁਣ ਆਪਾਂ ਇਹਨਾਂ ਦੇ ਨਿਰਦੇਸ਼ ਅੰਕ ਪਤਾ ਕਰਨੇ ਆ, ਮੰਨ ਕੇ ਚੱਲੋ ਪੀ ਦੇ। ਤੋ ਪਹਿਲਾਂ ਆਪਾਂ ਇਹਨਾਂ ਨੂੰ ਨਾਮ ਦੇ ਦਈਏ ਏ ਅਤੇ ਬੀ ਨੂੰ, ਕਿ ਆਹ ਆਪਣਾ ਐਕਸ ਵਨ ਆ, ਆਹ ਵਾਈ ਵਨ ਆ, ਆਹ ਹੈਗਾ ਐਕਸ ਟੂ, ਆਹ ਵਾਈ ਟੂ। ਅੱਗੇ ਆਪਣੇ ਕੋਲ ਵਿਚਕਾਰ ਇਕੱਲਾ ਇੱਕ ਪੁਆਇੰਟ ਹੀ ਹੁੰਦਾ ਪੀ, ਜਿਹਨੂੰ ਆਪਾਂ ਐਕਸ ਵਾਈ ਕਹਿ ਦਿੰਦੇ ਹਾਂ। ਹੁਣ ਇੱਥੇ ਤਿੰਨ ਪੁਆਇੰਟ ਆ, ਤਾਂ ਕਰਕੇ ਇਹਨਾਂ ਨੂੰ ਆਪਾਂ ਨਾਮ ਥੋੜ੍ਹੇ ਜਿਹੇ ਵੱਖਰੇ ਦੇ ਦਿੰਦੇ ਹਾਂ। ਮੰਨ ਕੇ ਚੱਲੋ ਇਹਨੂੰ ਨਾਮ ਦੇ ਦਿੰਦੇ ਹਾਂ ਏ ਵਨ, ਬੀ ਵਨ, ਕਿਊ ਵਾਲੇ ਨੂੰ ਏ ਟੂ, ਬੀ ਟੂ, ਅਤੇ ਆਰ ਵਾਲੇ ਨੂੰ ਏ ਥਰੀ, ਬੀ ਥਰੀ। ਬਸ ਇਹ ਆਪਣਾ ਸੌਖਾ ਲਿਖਣ ਦਾ ਢੰਗ ਕਰਕੇ ਆਪਣਾ ਇਹਨਾਂ ਨੂੰ ਇਹ ਨਾਮ ਦਿੱਤੇ ਆ, ਠੀਕ ਆ। ਕਿਉਂਕਿ ਐਕਸ ਵਨ ਵਾਈ ਵਨ ਅਤੇ ਐਕਸ ਟੂ ਵਾਈ ਟੂ ਇਹਨਾਂ ਨੂੰ ਆਪਾਂ ਪਹਿਲਾਂ ਹੀ ਦੇ ਚੁੱਕੇ ਹਾਂ ਨਾਮ, ਕਿਉਂਕਿ ਫਾਰਮੂਲੇ ਦੇ ਵਿੱਚ ਵੀ ਇਹੀ ਯੂਜ਼ ਹੋਣੇ ਆ। ਆਹ ਵਾਲੇ ਆਪਾਂ ਆਪ ਸਿਲੈਕਟ ਕਰ ਲਏ, ਠੀਕ ਆ। ਹੁਣ ਆਪਾਂ ਨੂੰ ਪੀ ਦੇ ਨਿਰਦੇਸ਼ ਅੰਕ, ਕਿਊ ਦੇ ਅਤੇ ਆਰ ਦੇ ਨਿਰਦੇਸ਼ ਅੰਕ ਚਾਹੀਦੇ ਆ। ਸਭ ਤੋਂ ਪਹਿਲਾਂ ਆਪਾਂ ਇੱਥੇ ਲਿਖਦੇ ਹਾਂ ਪੀ
ਦੇ ਨਿਰਦੇਸ਼ ਅੰਕ। ਜੇ ਆਪਾਂ ਪੀ ਦੇ ਨਿਰਦੇਸ਼ ਅੰਕ ਕੱਢਣੇ ਆ ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਕੀ ਕਰਨਾ ਪੈਣਾ, ਪੀ ਦੇ ਨਿਰਦੇਸ਼ ਅੰਕ ਕਿਹੜੇ ਆ, ਏ ਵਨ ਅਤੇ ਬੀ ਵਨ। ਤੋ ਏ ਵਨ ਮਤਲਬ ਐਕਸ ਵਾਲਾ ਪੁਆਇੰਟ ਆ ਜਿਹੜਾ ਆਪਣੇ ਕੋਲ ਕਾਹਦੇ ਬਰਾਬਰ ਹੁੰਦਾ, ਉਹ ਆਪਾਂ ਫਾਰਮੂਲੇ ਤੋਂ ਇੱਥੋਂ ਦੇਖ ਲੈਣਾ, ਆਹ ਵਾਲਾ ਆਹ ਆਪਣਾ ਆਊਗਾ ਬੀ ਵਨ ਦਾ ਮੁੱਲ। ਠੀਕ ਆ, ਤੋ ਇਹਨੂੰ ਲਿਖ ਲੈਂਦੇ ਹਾਂ ਆਪਾਂ ਫਾਰਮੂਲਾ। ਫਾਰਮੂਲਾ ਆਪਣਾ ਹੈਗਾ ਐੱਮ ਵਨ ਐਕਸ ਟੂ, ਐੱਮ ਟੂ ਐਕਸ ਵਨ, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ। ਹੁਣ ਜੇ ਆਪਾਂ ਪੀ ਦੇ ਨਿਰਦੇਸ਼ ਅੰਕ ਪਤਾ ਕਰਨੇ ਆ ਤਾਂ ਇਹਦੇ ਲਈ ਆਪਾਂ ਦੇਖਾਂਗੇ ਆਪਣਾ ਐੱਮ ਵਨ ਅਤੇ ਐੱਮ ਟੂ ਦਾ ਮੁੱਲ ਆ ਜਿਹੜਾ ਬਦਲੂਗਾ। ਠੀਕ ਆ, ਜਿਹੜੇ ਐਕਸ ਵਨ ਵਾਈ ਵਨ ਅਤੇ ਐਕਸ ਟੂ ਵਾਈ ਟੂ ਉਹ ਉਹੀ ਰਹਿਣਗੇ। ਹੁਣ ਜੇ ਬਾਕੀ ਸਾਰੇ ਪੁਆਇੰਟਾਂ ਨੂੰ ਆਪਾਂ ਛੱਡ ਦੇਈਏ, ਇਕੱਲਾ ਏ ਪੀ ਦੇ ਨਿਰਦੇਸ਼ ਅੰਕ ਪਤਾ ਕਰਨੇ ਆ, ਤਾਂ ਇਹਦੇ ਇੱਧਰਲੇ ਪਾਸੇ ਕਿੰਨੇ ਹਿੱਸੇ ਆ, ਇੱਕ ਹਿੱਸਾ। ਤੋ ਐੱਮ ਵਨ ਦਾ ਮੁੱਲ ਕਿੰਨਾ ਆ ਗਿਆ, ਇੱਕ। ਪਰਲੇ ਪਾਸੇ ਕਿੰਨੇ ਹਿੱਸੇ ਬਚੇ ਆ ਪੀ ਦੇ, ਇੱਕ ਦੋ ਤਿੰਨ ਹਿੱਸੇ। ਤਾਂ ਇਹਦਾ ਮਤਲਬ ਐੱਮ ਟੂ ਦਾ ਮੁੱਲ ਕਿੰਨਾ ਹੋਊਗਾ, ਤਿੰਨ। ਜੇ ਤੁਹਾਨੂੰ ਇਹ ਗੱਲ ਕਲੀਅਰ ਆ ਤਾਂ ਸਮਝੋ ਤੁਹਾਡਾ ਸਵਾਲ ਗਲਤ ਨਹੀਂ ਹੁੰਦਾ। ਤਾਂ ਹੁਣ ਐੱਮ ਵਨ ਦਾ ਮੁੱਲ ਇੱਕ ਗੁਣਾ ਐਕਸ ਟੂ, ਐਕਸ ਟੂ ਆਪਣਾ ਹੈਗਾ ਦੋ, ਜੋੜ ਐੱਮ ਟੂ ਤਿੰਨ, ਗੁਣਾ ਐਕਸ ਵਨ ਹੈਗਾ ਘਟਾਓ ਦਾ ਦੋ, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ ਮਤਲਬ ਇੱਕ ਜੋੜ ਤਿੰਨ। ਤਾਂ ਇਹ ਕਿੰਨਾ ਬਣ ਜਾਊਗਾ ਆਪਣੇ ਕੋਲ, ਦੋ ਤਿੰਨ ਦੂਣੀ ਛੇ ਪਰ ਕਾਹਦਾ, ਘਟਾਓ ਦਾ ਛੇ, ਵਟੇ ਦੇ ਵਿੱਚ ਚਾਰ। ਤਾਂ ਦੋਨਾਂ ਦੇ ਚਿੰਨ ਹੋ ਗਏ ਅਲੱਗ ਅਲੱਗ, ਘਟਾਓ ਕੀਤੀ, ਛੇਆਂ 'ਚ ਦੋ ਘਟਾਏ ਚਾਰ, ਚਿੰਨ ਵੱਡੀ ਸੰਖਿਆ ਵਾਲਾ ਤੋਂ ਛੇ ਵੱਡਾ ਮੂਹਰੇ ਘਟਾਓ ਘਟਾਓ। ਠੀਕ ਆ, ਹੁਣ ਉੱਪਰ ਵੀ ਚਾਰ ਥੱਲੇ ਵੀ ਚਾਰ, ਚਾਰ ਏਕਮ ਚਾਰ, ਤੋਂ ਇਹਦਾ ਮੁੱਲ ਕਿੰਨਾ ਆ ਗਿਆ, ਇਕੱਲਾ ਘਟਾਓ ਦਾ ਇੱਕ। ਤੋ ਏ ਵਨ ਦਾ ਮੁੱਲ ਘਟਾਓ ਇੱਕ। ਇਸੇ ਤਰ੍ਹਾਂ ਆਪਾਂ ਮੁੱਲ ਪਤਾ ਕਰ ਲੈਣਾ ਬੀ ਵਨ ਦਾ। ਬੀ ਵਨ ਦੇ ਲਈ ਫਾਰਮੂਲਾ ਕਿਹੜਾ ਹੋਊਗਾ, ਐੱਮ ਵਨ ਵਾਈ ਟੂ, ਐੱਮ ਟੂ ਵਾਈ ਵਨ, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ। ਹੁਣ ਐੱਮ ਵਨ ਆਪਣਾ ਉਹੀ ਰਹੂਗਾ ਇੱਕ, ਗੁਣਾ ਵਾਈ ਟੂ ਕਿੰਨਾ ਅੱਠ, ਜੋੜ ਐੱਮ ਟੂ ਤਿੰਨ, ਗੁਣਾ ਵਾਈ ਵਨ ਕਿੰਨਾ ਇਕੱਲਾ ਦੋ, ਵਟੇ ਦੇ ਵਿੱਚ ਇੱਕ ਜੋੜ ਤਿੰਨ। ਇਹ ਬਣ ਗਿਆ ਅੱਠ ਜੋੜ ਤਿੰਨ ਦੂਣੀ ਛੇ, ਵਟੇ ਦੇ ਵਿੱਚ ਚਾਰ, ਚੌਦਾਂ ਵਟਾ ਚਾਰ, ਦੋਨੋਂ ਦੋ ਦੇ ਪਹਾੜੇ ਦੇ ਉੱਪਰ ਕੱਢ ਦਾਂਗੇ, ਸੱਤ ਦੂਣੀ ਚਾਰ, ਸੱਤ ਦੂਣੀ ਚੌਦਾਂ ਅਤੇ ਦੋ ਦੂਣੀ ਚਾਰ, ਤਾਂ ਇਹ ਆਜੂਗਾ ਸੱਤ ਵਟਾ ਦੋ। ਤਾਂ ਪੀ ਦੇ ਨਿਰਦੇਸ਼ ਅੰਕ ਜਿਹੜੇ ਆਪਾਂ ਪਤਾ ਕਰਨੇ ਸੀ ਉਹ ਕਿਹੜੇ ਆ ਜਾਣਗੇ, ਘਟਾਓ ਇੱਕ ਕੌਮਾ ਸੱਤ ਵਟਾ ਦੋ। ਰਾਈਟ, ਇਸੇ ਤਰ੍ਹਾਂ ਹੁਣ ਕਿਊ ਦੇ ਨਿਰਦੇਸ਼ ਅੰਕ। ਤਾਂ ਜਦੋਂ ਕਿਊ ਦੇ ਨਿਰਦੇਸ਼ ਅੰਕ ਪਤਾ ਕਰਨੇ ਆ ਉਹਦੇ ਲਈ ਆਪਣੇ ਕੋਲ ਜਿਹੜਾ ਐੱਮ ਵਨ ਦਾ ਮੁੱਲ ਆ ਉਹ ਕਿੰਨਾ ਹੋਊਗਾ, ਤੋ ਕਿਊ ਤੋਂ ਇੱਧਰ ਹਿੱਸੇ ਦੇਖ ਲੈਣੇ ਕਿੰਨੇ ਆ, ਇੱਕ ਅਤੇ ਇੱਕ ਦੋ ਹਿੱਸੇ, ਤਾਂ ਐੱਮ ਵਨ ਦਾ ਮੁੱਲ ਦੋ, ਐੱਮ ਟੂ ਤਾਂ ਕਿਊ ਤੋਂ ਇੱਧਰਲੇ ਸੱਜੇ ਪਾਸੇ ਕਿੰਨੇ ਹਿੱਸੇ ਆ, ਇੱਕ ਅਤੇ ਇੱਕ ਦੋ ਹਿੱਸੇ, ਤਾਂ ਐੱਮ ਟੂ ਦਾ ਮੁੱਲ ਵੀ ਦੋ ਆਜੂਗਾ। ਠੀਕ, ਤੋ ਇਹਦੇ ਵਿੱਚ ਵੀ ਫਾਰਮੂਲੇ ਆਪਾਂ ਉਹੀ ਲਾਉਣੇ ਆ। ਤੋ ਇਹਦਾ ਐਕਸ ਵਾਲਾ ਪੁਆਇੰਟ ਕੀ ਆ, ਏ ਟੂ, ਤਾਂ ਏ ਟੂ ਕਾਹਦੇ ਬਰਾਬਰ ਆਊਗਾ, ਆਹੀ ਫਾਰਮੂਲਾ ਲਿਖ ਦੇਣਾ, ਐੱਮ ਵਨ ਐਕਸ ਟੂ ਜੋੜ ਐੱਮ ਟੂ ਐਕਸ ਵਨ, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ, ਐੱਮ ਵਨ ਦੋ ਗੁਣਾ ਐਕਸ ਟੂ, ਐਕਸ ਟੂ ਹੈਗਾ ਦੋ, ਜੋੜ ਐੱਮ ਟੂ, ਐੱਮ ਟੂ ਵੀ ਦੋ ਆ, ਗੁਣਾ ਐਕਸ ਵਨ ਇਹ ਹੈਗਾ ਘਟਾਓ ਦਾ ਦੋ,
ਬਟ ਇਹਦੇ ਵਿੱਚ ਐੱਮ ਵਨ ਜੋੜ ਐੱਮ ਟੂ, ਤਾਂ ਇਹ ਕਿੰਨਾ ਆਜੂਗਾ? ਦੋ ਜੋੜ ਦੋ, ਤਾਂ ਇਹ ਬਣ ਗਿਆ ਦੋ ਦੂਣੀ ਚਾਰ। ਆਹ ਬਣ ਗਿਆ ਦੋ ਦੀ ਦੋ ਨਾਲ ਗੁਣਾ ਕੀਤੀ ਚਾਰ, ਪਰ ਕਾਹਦਾ? ਘਟਾਓ ਦਾ, ਵਟੇ ਦੇ ਵਿੱਚ ਚਾਰ। ਤਾਂ ਚਾਰਾਂ 'ਚੋਂ ਚਾਰ ਘਟਾਵਾਂਗੇ ਜ਼ੀਰੋ। ਜੇ ਕਿਸੇ ਸੰਖਿਆ ਦੇ ਹੁਣ ਉੱਪਰ ਜ਼ੀਰੋ ਹੋਵੇ ਤਾਂ ਉਸਦਾ ਆਂਸਰ ਵੀ ਕੀ ਹੁੰਦਾ? ਜ਼ੀਰੋ। ਇਹਦਾ ਮਤਲਬ ਏ ਟੂ ਦਾ ਮੁੱਲ ਕਿੰਨਾ ਆ ਗਿਆ? ਜ਼ੀਰੋ। ਇਸੇ ਤਰ੍ਹਾਂ ਬੀ ਟੂ ਦਾ ਮੁੱਲ, ਉਹਦੇ ਲਈ ਫਿਰ ਫਾਰਮੂਲਾ ਉਹੀ ਆਊਗਾ, ਐੱਮ ਵਨ ਵਾਈ ਟੂ, ਐੱਮ ਟੂ ਵਾਈ ਵਨ, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ। ਤਾਂ ਐੱਮ ਵਨ ਆਪਣਾ ਹੈਗਾ ਦੋ ਗੁਣਾ ਵਾਈ ਟੂ, ਇਹ ਆਜੂਗਾ ਅੱਠ, ਜੋੜ ਐੱਮ ਟੂ ਫਿਰ ਦੋ ਆ, ਵਾਈ ਵਨ ਇਹ ਵੀ ਦੋ ਆ, ਵਟੇ ਦੇ ਵਿੱਚ ਦੋ ਜੋੜ ਦੋ। ਆਹ ਬਣ ਗਿਆ ਅੱਠ ਦੂਣੀ ਸੋਲ੍ਹਾਂ, ਆਹ ਬਣ ਜਾਊ ਦੋ ਦੂਣੀ ਚਾਰ, ਵਟੇ ਦੇ ਵਿੱਚ ਦੋ ਅਤੇ ਦੋ ਚਾਰ। ਹੁਣ ਉੱਪਰ ਕਿੰਨਾ ਬਣ ਗਿਆ? ਸੋਲ੍ਹਾਂ ਚਾਰ ਵੀਹ, ਵਟੇ ਦੇ ਵਿੱਚ ਚਾਰ। ਦੋਨੇ ਚਾਰ ਦੇ ਪਹਾੜੇ ਉੱਪਰ ਕੱਟੇ ਜਾ ਸਕਦੇ ਆ, ਚਾਰ ਏਕਮ ਚਾਰ, ਚਾਰ ਪੰਜਾ ਵੀਹ, ਤਾਂ ਵਟੇ 'ਚ ਇੱਕ ਲਿਖਣ ਦੀ ਲੋੜ ਨਹੀਂ, ਇਕੱਲਾ ਆ ਗਿਆ ਪੰਜ। ਤਾਂ ਇੱਥੇ ਲਿਖ ਦਾਂਗੇ ਕਿਊ ਦੇ ਨਿਰਦੇਸ਼ ਅੰਕ ਇਹ ਕਿਹੜੇ ਆ ਜਾਣਗੇ? ਜ਼ੀਰੋ ਕੌਮਾ ਪੰਜ, ਰਾਈਟ। ਤਾਂ ਇਸੇ ਤਰ੍ਹਾਂ ਹੁਣ ਦੇਖਦੇ ਹਾਂ ਆਪਾਂ ਆਰ ਦੇ ਨਿਰਦੇਸ਼ ਅੰਕ, ਅੱਗੇ ਲਿਖ ਲਾਂਗੇ ਇੱਥੇ ਕਿ ਬਿੰਦੂ ਆਰ ਦੇ ਨਿਰਦੇਸ਼ ਅੰਕ, ਠੀਕ, ਆਰ ਦੇ ਨਿਰਦੇਸ਼ ਅੰਕ। ਤਾਂ ਇਹਦੇ ਲਈ ਵੀ ਆਪਣਾ ਐੱਮ ਵਨ ਅਤੇ ਐੱਮ ਟੂ ਦੇ ਮੁੱਲ ਬਦਲਣਗੇ। ਐੱਮ ਵਨ ਹੁਣ ਆਰ ਦੇ ਇੱਧਰਲੇ ਪਾਸੇ ਕਿੰਨੇ ਹਿੱਸੇ ਆਪਣੇ ਕੋਲ? ਇੱਕ ਦੋ ਤਿੰਨ ਹਿੱਸੇ, ਤਾਂ ਐੱਮ ਵਨ ਦਾ ਮੁੱਲ ਤਿੰਨ। ਐੱਮ ਟੂ ਆਰ ਦੇ ਸੱਜੇ ਪਾਸੇ ਕਿੰਨੇ ਹਿੱਸੇ ਆਪਣੇ ਕੋਲ ਰਹਿ ਗਏ? ਇੱਕ ਹਿੱਸਾ ਰਹਿ ਗਿਆ, ਤਾਂ ਐੱਮ ਟੂ ਦਾ ਮੁੱਲ ਇੱਕ। ਹੁਣ ਆਰ ਦੇ ਨਿਰਦੇਸ਼ ਅੰਕ ਆਪਾਂ ਮੰਨੇ ਸੀ ਏ ਥ੍ਰੀ ਬੀ ਥ੍ਰੀ, ਤਾਂ ਏ ਥ੍ਰੀ ਕਿੰਨਾ ਆਜੂਗਾ? ਆਹੀ ਫਾਰਮੂਲਾ, ਐੱਮ ਵਨ ਐਕਸ ਟੂ, ਐੱਮ ਟੂ ਐਕਸ ਵਨ, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ। ਤਾਂ ਐੱਮ ਵਨ ਹੈਗਾ ਤਿੰਨ ਗੁਣਾ ਐਕਸ ਟੂ, ਐਕਸ ਟੂ ਦਾ ਮੁੱਲ ਹੈਗਾ ਦੋ, ਜੋੜ ਐੱਮ ਟੂ ਇੱਕ ਆ, ਗੁਣਾ ਐਕਸ ਵਨ ਇਹ ਹੈਗਾ ਘਟਾਓ ਦਾ ਦੋ, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ ਤਿੰਨ ਜੋੜ ਇੱਕ। ਉੱਪਰ ਬਣ ਗਿਆ ਤਿੰਨ ਦੂਣੀ ਛੇ, ਇੱਕ ਦੀ ਘਟਾਓ ਦੋ ਨਾਲ ਗੁਣਾ ਕੀਤੀ ਘਟਾਓ ਦਾ ਦੋ, ਵਟੇ ਦੇ ਵਿੱਚ ਤਿੰਨ ਅਤੇ ਇੱਕ ਚਾਰ, ਛੇਆਂ 'ਚ ਦੋ ਘਟਾਏ ਚਾਰ, ਵਟਾ ਚਾਰ, ਤਾਂ ਚਾਰ ਨਾਲ ਚਾਰ ਕੱਟੇ ਗਏ, ਇਕੱਲਾ ਰਹਿ ਗਿਆ ਇੱਕ। ਇਸੇ ਤਰ੍ਹਾਂ ਬੀ ਥ੍ਰੀ, ਬੀ ਥ੍ਰੀ ਦੇ ਲਈ ਫਾਰਮੂਲਾ ਆਊਗਾ ਐੱਮ ਵਨ ਵਾਈ ਟੂ, ਐੱਮ ਟੂ ਵਾਈ ਵਨ, ਵਟੇ ਦੇ ਵਿੱਚ ਐੱਮ ਵਨ ਜੋੜ ਐੱਮ ਟੂ। ਤਾਂ ਐੱਮ ਵਨ ਹੈਗਾ ਤਿੰਨ ਗੁਣਾ ਵਾਈ ਟੂ, ਵਾਈ ਟੂ ਦਾ ਮੁੱਲ ਹੈਗਾ ਅੱਠ, ਜੋੜ ਐੱਮ ਟੂ ਇਹ ਹੈਗਾ ਇੱਕ, ਗੁਣਾ ਵਾਈ ਵਨ, ਵਾਈ ਵਨ ਹੈਗਾ ਦੋ, ਵਟੇ ਦੇ ਵਿੱਚ ਦੋਨਾਂ ਦਾ ਜੋੜ ਤਿੰਨ ਜੋੜ ਇੱਕ। ਉੱਪਰ ਬਣ ਜੂਗਾ ਅੱਠ ਤੀਆ ਚੌਵੀ, ਆਹ ਬਣ ਜੂ ਦੋ ਏਕਮ ਦੋ, ਵਟੇ ਦੇ ਵਿੱਚ ਤਿੰਨ ਅਤੇ ਇੱਕ ਚਾਰ, ਜੋੜ ਕੀਤਾ ਚੌਵੀਆਂ 'ਚ ਦੋ ਜੋੜੇ ਛੱਬੀ ਵਟਾ ਚਾਰ। ਹੁਣ ਦੋਨੋਂ ਦੋ ਦੇ ਪਹਾੜੇ ਉੱਪਰ ਕੱਟੇ ਜਾਣਗੇ, ਦੋ ਦੂਣੀ ਚਾਰ, ਤੇਰ੍ਹਾਂ ਦੂਣਾ ਛੱਬੀ, ਤਾਂ ਇਹ ਆਜੂਗਾ ਤੇਰ੍ਹਾਂ ਵਟਾ ਦੋ। ਤਾਂ ਇਸੇ ਤਰ੍ਹਾਂ ਆਰ ਦੇ ਨਿਰਦੇਸ਼ ਅੰਕ ਆ ਜਿਹੜੇ ਉਹ ਕਿੰਨੇ ਆ ਜਾਣਗੇ ਆਪਣੇ ਕੋਲ?
ਐਕਸ ਵਾਲਾ ਇਹਦਾ ਨਿਰਦੇਸ਼ ਅੰਕ ਉਹ ਆਜੂਗਾ ਇੱਕ ਕੌਮਾ ਵਾਈ ਵਾਲਾ 13/2। ਤੋ ਇਹ ਆਪਣਾ ਹੋ ਗਿਆ ਇਸਦਾ ਫਾਈਨਲ ਆਂਸਰ, ਜਿਹੜਾ ਕਿ ਆਪਾਂ ਆਰ ਦੇ ਨਿਰਦੇਸ਼ ਅੰਕ ਵੀ ਪਤਾ ਕਰਦੇ। ਤੋ ਨੈਕਸਟ ਹੁਣ ਦੇਖਦੇ ਹਾਂ ਇਸਦਾ ਕੁਐਸਚਨ ਨੰਬਰ 10। ਅੱਗੇ ਕੁਐਸਚਨ ਨੰਬਰ 10 ਦੇ ਵਿੱਚ ਹੈਗਾ ਕਿ ਇੱਕ ਸਮ ਚਤੁਰਭੁਜ ਦਾ ਖੇਤਰਫਲ ਪਤਾ ਕਰੋ ਜਿਸ ਦੇ ਸਿਖਰ ਇਸੇ ਕ੍ਰਮ ਵਿੱਚ 3.0, 4.5, ਘਟਾਓ 1.4 ਅਤੇ ਘਟਾਓ 2, ਘਟਾਓ 1 ਹਨ। ਸੰਕੇਤ ਕਿ ਸਮ ਚਤੁਰਭੁਜ ਦਾ ਖੇਤਰਫਲ ਕੀ ਹੁੰਦਾ, 1/2 ਉਸ ਦੇ ਵਿਕਰਨਾਂ ਦਾ ਗੁਣਨਫਲ ਹੁੰਦਾ। ਤੋ ਸਭ ਤੋਂ ਪਹਿਲਾਂ ਤਾਂ ਆਪਾਂ ਇਸ ਦੀ ਡਾਇਗਰਾਮ ਇੱਕ ਬਣਾ ਲਾਂਗੇ। ਕੁਐਸਚਨ ਨੰਬਰ 10, ਤਾਂ ਇੱਕ ਆਪਾਂ ਨੂੰ ਸਮ ਚਤੁਰਭੁਜ ਦਿੱਤਾ ਵਾ। ਸਮ ਚਤੁਰਭੁਜ ਉਹ ਹੁੰਦਾ ਜਿਸ ਦੇ ਸਾਰੀਆਂ ਭੁਜਾਵਾਂ ਜਿਹੜੀਆਂ ਆਪਣੇ ਕੋਲ ਬਰਾਬਰ ਹੁੰਦੀਆਂ। ਤਾਂ ਇਹ ਮੰਨ ਕੇ ਚੱਲਦੇ ਆਪਾਂ 8 ਤੋਂ ਲੈ ਕੇ 12 ਤੱਕ। ਤੋ ਇਹ 4 ਤੋਂ 8 ਤੱਕ ਆ ਕੋਈ ਭੁਜਾ, ਇਹ ਭੁਜਾ ਵੀ ਕੋਈ 4 ਤੋਂ 8 ਤੱਕ, ਅਤੇ ਇਹ ਵੀ 4 ਤੋਂ 8 ਤੱਕ। ਤੋ ਆਪਾਂ ਇੱਕ ਸਮ ਚਤੁਰਭੁਜ ਬਣਾ ਲਾਂਗੇ ਜਿਸ ਦੇ ਪੁਆਇੰਟ ਆ ਜਾਣਗੇ ਏ, ਬੀ, ਸੀ ਅਤੇ ਡੀ। ਤੋ ਇਹਦੇ ਨਿਰਦੇਸ਼ ਅੰਕ ਆਪਾਂ ਨੂੰ ਉਹਨਾਂ ਨੇ ਖੁਦ ਦਿੱਤੇ ਹੋਏ ਆ ਕਿ ਇੱਕੋ ਕ੍ਰਮ ਦੇ ਵਿੱਚ ਲੈਣੇ ਆ। ਜਿਵੇਂ ਆਪਾਂ ਪਹਿਲਾਂ ਵੀ ਇੱਕ ਕੁਐਸਚਨ ਕੀਤਾ ਸੀ ਸਮਾਂਤਰ ਚਤੁਰਭੁਜ ਵਾਲਾ, ਕਿ ਜੇ ਆਪਾਂ 3.0a ਨੂੰ ਲੈ ਲਿਆ ਤਾਂ ਹੁਣ ਆਪਾਂ ਨੂੰ ਕ੍ਰਮ ਇਸੇ ਤਰ੍ਹਾਂ ਹੀ ਚੱਲਦਾ ਰੱਖਣਾ ਪੈਣਾ ਕਿ ਅਗਲਾ ਪੁਆਇੰਟ ਆਪਾਂ ਨੂੰ 4.5b ਨੂੰ ਹੀ ਕਹਿਣਾ ਪੈਣਾ। ਇਹ ਨਹੀਂ ਆਪਾਂ 3.0 ਇੱਥੇ ਲਿਖ ਲਿਆ, 4.5 ਇੱਥੇ ਲਿਖ ਦਈਏ। ਤੋ ਕ੍ਰਮ ਦਾ ਮਤਲਬ ਇਹੀ ਹੁੰਦਾ ਕਿ ਲਗਾਤਾਰ। ਇਸ ਤੋਂ ਬਾਅਦ ਘਟਾਓ 1.4 ਲਿਖਣਾ ਪੈਣਾ, ਇੱਥੇ ਘਟਾਓ ਦਾ 1.4, ਅਤੇ ਲਾਸਟ ਵਾਲਾ ਪੁਆਇੰਟ ਹੈਗਾ ਘਟਾਓ 2, ਘਟਾਓ 1, ਘਟਾਓ 2, ਘਟਾਓ 1, ਰਾਈਟ। ਤੋ ਹੁਣ ਆਪਾਂ ਕੀ ਕਰਨਾ ਹੈਗਾ, ਇਸ ਦੇ ਖੇਤਰਫਲ ਪਤਾ ਕਰਨਾ ਇਸ ਦਾ। ਤੋ ਇਹਦੇ ਲਈ ਆਪਾਂ ਨੂੰ ਸੰਕੇਤ ਵੀ ਦਿੱਤਾ ਉਹਨਾਂ ਨੇ ਕਿ ਜਿਹੜਾ ਸਮ ਚਤੁਰਭੁਜ ਹੁੰਦਾ ਉਹਦਾ ਖੇਤਰਫਲ ਕਾਹਦੇ ਬਰਾਬਰ ਹੁੰਦਾ। ਤਾਂ ਉਸਦਾ ਖੇਤਰਫਲ ਆ ਜਿਹੜਾ ਉਹ ਬਰਾਬਰ ਹੁੰਦਾ ਹੈ 1/2 ਗੁਣਾ ਵਿਕਰਨਾਂ ਦਾ ਗੁਣਨਫਲ, ਕਿ ਜੇ ਆਪਾਂ ਵਿਕਰਨਾਂ ਦੀ ਗੁਣਾ ਕਰਾ ਦਈਏ ਅਤੇ ਉਹਦਾ 1/2 ਹਿੱਸਾ ਕੱਢ ਲਈਏ, ਉਹ ਕੀ ਆਜੂਗਾ, ਉਸ ਸਮ ਚਤੁਰਭੁਜ ਦਾ ਖੇਤਰਫਲ। ਤੋ ਆਹ ਆਪਣੇ ਕੋਲ ਸੰਕੇਤ ਉਹਨਾਂ ਨੇ ਖੁਦ ਦਿੱਤਾ ਵਾ। ਤੋ ਹੁਣ ਇਸ ਦਾ ਆਪਾਂ ਨੂੰ ਵਿਕਰਨ ਚਾਹੀਦੇ, ਇਹਦਾ ਮਤਲਬ ਵਿਕਰਨ ਦਾ ਮਤਲਬ ਕੀ ਹੁੰਦਾ, ਜਿਵੇਂ ਏ ਤੋਂ ਸੀ ਨਾਲ ਮਿਲਾਤਾ, ਇੱਕ ਵਿਕਰਨ ਆਪਾਂ ਨੂੰ ਇਹ ਚਾਹੀਦਾ। ਅਤੇ ਇੱਧਰੋਂ ਜੇ ਆਪਾਂ ਬੀ ਨੂੰ ਡੀ ਨਾਲ ਮਿਲਾ ਦਈਏ, ਇੱਕ ਵਿਕਰਨ ਇਹ ਹੋ ਗਿਆ। ਦੋਨੋਂ ਵਿਕਰਨ ਜੇ ਆਪਾਂ ਨੂੰ ਪਤਾ ਲੱਗ ਗਿਆ ਤਾਂ ਆਪਾਂ ਉਹਨਾਂ ਦੋਨਾਂ ਦੀ ਗੁਣਾ ਕਰ ਦਾਂਗੇ, ਨਾਲ 1/2 ਕਰ ਦਾਂਗੇ, ਤਾਂ ਉਹ ਆਪਣੇ ਕੋਲ ਖੇਤਰਫਲ ਆਜੂਗਾ। ਤਾਂ ਸਭ ਤੋਂ ਪਹਿਲਾਂ ਆਪਾਂ ਏ ਸੀ ਵਿਕਰਨ ਪਤਾ ਕਰਨਾ ਮੰਨ ਕੇ ਚੱਲੋ। ਤਾਂ ਏ ਅਤੇ ਸੀ, ਏ ਪੁਆਇੰਟ ਨੂੰ ਕਹਿ ਦਿਉ X1, Y1, ਬੀ ਸੀ ਪੁਆਇੰਟ ਨੂੰ ਕਹਿ ਦਿਉ X2, Y2। ਏ ਤੋਂ ਸੀ ਤੱਕ ਦੀ ਆਪਾਂ ਦੂਰੀ ਪਤਾ ਕਰਨੀ ਹੈ ਵੀ ਕਿੰਨੀ ਆ। ਤਾਂ ਇਹਦੇ ਲਈ ਆਪਾਂ ਨੂੰ ਕੀ ਲਾਉਣਾ ਪੈਣਾ, ਦੂਰੀ ਸੂਤਰ। ਤਾਂ ਇਹਦਾ ਫਾਰਮੂਲਾ ਇੱਥੇ ਆਪਾਂ ਲਿਖ ਲਾਂਗੇ, ਇੱਕ ਸਾਈਡ 'ਤੇ ਲਾਂਗੇ ਇੱਕ ਜਗ੍ਹਾ ਹੀ। ਉਹ ਕੀ ਫਾਰਮੂਲਾ ਹੁੰਦਾ ਆਪਣੇ ਕੋਲ, 7.1 ਦੇ ਵਿੱਚ ਵੀ ਆਪਾਂ ਕੀਤਾ ਸੀ ਕਿ X2 - X1 ਦੀ ਘਾਤ 2 ਜੋੜ Y2 - Y1 ਦੀ ਘਾਤ 2। ਤਾਂ
ਤਾਂ ਏ ਅਤੇ ਸੀ ਦੇ ਵਿੱਚ ਆਪਣੇ ਕੋਲ ਐਕਸ ਵਨ ਵਾਈ ਵਨ ਅਤੇ ਐਕਸ ਟੂ ਵਾਈ ਟੂ ਹੈਗੇ ਆ, ਤਾਂ ਏ ਸੀ ਦਾ ਮੁੱਲ ਕਿੰਨਾ ਆਜੂਗਾ ਆਪਣੇ ਕੋਲ? ਪਹਿਲਾਂ ਐਕਸ ਟੂ, ਐਕਸ ਟੂ ਆਪਣੇ ਕੋਲ ਕਿੰਨਾ? ਘਟਾਓ ਦਾ ਇੱਕ, ਘਟਾਓ ਐਕਸ ਵਨ ਇਹ ਹੈਗਾ ਤਿੰਨ, ਉੱਪਰ ਘਾ ਦੋ, ਜੋੜ ਵਾਈ ਟੂ, ਵਾਈ ਟੂ ਹੈਗਾ ਚਾਰ, ਘਟਾਓ ਵਾਈ ਵਨ ਹੈਗਾ ਜ਼ੀਰੋ, ਉੱਪਰ ਘਾ ਦੋ। ਠੀਕ ਆ, ਹੁਣ ਆਹ ਦੋਨਾਂ ਦੇ ਚਿੰਨ ਇੱਕੋ ਜੇ ਤਾਂ ਜੋੜ ਕਰ ਦਾਂਗੇ, ਤਿੰਨ ਅਤੇ ਇੱਕ ਚਾਰ, ਪਰ ਚਿੰਨ ਘਟਾਓ ਦਾ, ਉੱਪਰ ਘਾ ਦੋ, ਚਾਰਾਂ 'ਚੋਂ ਜ਼ੀਰੋ ਘਟਾਈ ਚਾਰ ਹੀ ਆ ਗਿਆ, ਚਾਰ ਦੀ ਘਾ ਦੋ। ਹੁਣ ਇਹ ਬਣ ਜੂਗਾ ਘਟਾਓ ਚਾਰ ਦੇ ਉੱਪਰ ਘਾਤ ਦੋ ਦਾ ਮਤਲਬ ਕੀ ਆ ਕਿ ਘਟਾਓ ਚਾਰ ਗੁਣਾ ਘਟਾਓ ਚਾਰ, ਉਸੇ ਸੰਖਿਆ ਨੂੰ ਦੋ ਵਾਰੀ ਗੁਣਾ ਕਰਨੀ, ਤੋਂ ਘਟਾਓ ਨਾਲ ਘਟਾਓ ਕੱਢਤੀ, ਚਾਰ ਨੂੰ ਚਾਰ ਨਾਲ ਗੁਣਾ ਕੀਤੀ ਸੋਲ੍ਹਾਂ, ਜੋੜ ਆ ਵੀ ਚਾਰ ਦੀ ਘਾਤ ਦੋ ਕਿੰਨਾ ਬਣ ਜੂ ਸੋਲ੍ਹਾਂ, ਅਤੇ ਸੋਲ੍ਹਾਂ ਅਤੇ ਸੋਲ੍ਹਾਂ ਕਿੰਨਾ ਆ ਗਿਆ ਆਪਣੇ ਕੋਲ? ਬੱਤੀ, ਤੋਂ ਵਰਗ ਮੂਲ ਬੱਤੀ ਆ ਜੂਗਾ। ਇਸੇ ਤਰ੍ਹਾਂ ਆਪਾਂ ਮੁੱਲ ਪਤਾ ਕਰ ਲੈਣਾ ਹੈਗਾ ਬੀ ਅਤੇ ਡੀ ਦਾ, ਤਾਂ ਉਹਦੇ ਲਈ ਆਪਣੇ ਕੋਲ ਐਕਸ ਵਨ ਵਾਈ ਵਨ ਮੰਨ ਕੇ ਚੱਲੋ ਆਹ ਆਪਣਾ, ਅਤੇ ਐਕਸ ਟੂ ਵਾਈ ਟੂ ਇਹਨੂੰ ਕਹਿ ਦਿੰਦੇ ਹਾਂ। ਤੋਂ ਪਹਿਲਾਂ ਐਕਸ ਟੂ, ਐਕਸ ਟੂ ਕਿੰਨਾ ਆਪਣੇ ਕੋਲ? ਘਟਾਓ ਦਾ ਦੋ, ਘਟਾਓ ਐਕਸ ਵਨ ਇਹ ਹੈਗਾ ਚਾਰ, ਉੱਪਰ ਘਾਤ ਦੋ, ਜੋੜ ਵਾਈ ਟੂ, ਵਾਈ ਟੂ ਹੈਗਾ ਆਪਣਾ ਘਟਾਓ ਦਾ ਇੱਕ, ਘਟਾਓ ਵਾਈ ਵਨ ਹੈਗਾ ਪੰਜ, ਉੱਪਰ ਘਾਤ ਦੋ। ਇਹ ਬਣ ਜੂਗਾ ਦੋਨਾਂ ਦੇ ਚਿੰਨ ਇੱਕੋ ਜੇ, ਜੋੜ ਕੀਤਾ ਚਾਰ ਅਤੇ ਦੋ ਛੇ, ਪਰ ਚਿੰਨ ਘਟਾਓ ਦਾ, ਕਿਉਂਕਿ ਚਿੰਨ ਹਮੇਸ਼ਾ ਵੱਡੀ ਸੰਖਿਆ ਵਾਲਾ ਹੁੰਦਾ, ਤੋ ਚਾਰ ਵੱਡਾ ਘਟਾਓ ਦਾ। ਆਹ ਦੋਨਾਂ ਦੇ ਚਿੰਨ ਵੀ ਇੱਕੋ ਜਿਹੇ, ਤਾਂ ਜੋੜ ਕੀਤਾ ਪੰਜ ਅਤੇ ਇੱਕ ਛੇ, ਵੱਡੀ ਸੰਖਿਆ ਪੰਜ ਆ, ਮੂਹਰੇ ਮਾਈਨਸ ਆ, ਤੋ ਘਟਾਓ ਦਾ ਛੇ। ਹੁਣ ਉਸੇ ਤਰ੍ਹਾਂ ਘਟਾਓ ਛੇ ਦੀ ਘਾਤ ਦੋ ਦਾ ਮਤਲਬ ਕੀ ਆ? ਘਟਾਓ ਛੇ ਗੁਣਾ ਘਟਾਓ ਛੇ। ਠੀਕ ਆ, ਘਟਾਓ ਨਾਲ ਘਟਾਓ ਕੱਢਤੀ, ਛੇ ਗੁਣਾ ਛੇ ਛੱਤੀ, ਤੋ ਛੱਤੀ ਜੋ ਇੱਥੇ ਵੀ ਘਟਾਓ ਛੇ ਦੀ ਘਾਤ ਦੋ ਦਾ ਮੁੱਲ ਛੱਤੀ, ਇਹ ਕਿੰਨੇ ਵਾਰੀ ਆਜੂਗਾ? ਦੋ ਵਾਰੀ ਛੱਤੀ ਆ ਗਿਆ ਆਪਣੇ ਕੋਲ, ਤੋ ਇਹ ਬਣ ਜੂਗਾ ਵਰਗ ਮੂਲ ਦਾ ਛੱਤੀ ਦੇ ਛੱਤੀ, ਬਹੱਤਰ। ਰਾਈਟ ਆ, ਤੋ ਇਹਨੂੰ ਆਪਾਂ ਹੋਰ ਤਰੀਕੇ ਨਾਲ ਵੀ ਕਿਵੇਂ ਲਿਖ ਸਕਦੇ ਸੀ ਦੇਖੋ, ਕਿਉਂਕਿ ਆਪਣਾ ਵਰਗ ਮੂਲ ਹੱਲ ਕਰਨਾ ਪੈਣਾ ਆਪਾਂ ਨੂੰ, ਦੋਨਾਂ ਦੀ ਗੁਣਾ ਕਰਨੀ ਆ। ਇੱਥੇ ਸੋਲ੍ਹਾਂ ਦੋ ਵਾਰੀ ਸੀਗਾ, ਤਾਂ ਜੇ ਇਹਨੂੰ ਆਪਾਂ ਐਂ ਲਿਖ ਲੈਂਦੇ ਦੋ ਨਾਲ ਪਾ ਲੈਂਦੇ ਸੋਲ੍ਹਾਂ ਅਤੇ ਵਰਗ ਮੂਲ, ਠੀਕ ਆ, ਦੋ ਵਾਰੀ ਸੋਲ੍ਹਾਂ, ਜਾਂ ਬੱਤੀ ਨੂੰ ਵੀ ਆਪਾਂ ਐਂ ਲਿਖ ਸਕਦੇ ਹਾਂ ਦੋ ਗੁਣਾ ਸੋਲ੍ਹਾਂ। ਹੁਣ ਸੋਲ੍ਹਾਂ ਦਾ ਵਰਗ ਮੂਲ ਆਪਾਂ ਨੂੰ ਪਤਾ, ਵਰਗ ਮੂਲ ਕੀ ਹੁੰਦਾ ਕਿ ਜੇ ਚਾਰ ਦਾ ਵਰਗ ਸੋਲ੍ਹਾਂ, ਤਾਂ ਸੋਲ੍ਹਾਂ ਦਾ ਵਰਗ ਮੂਲ ਕਿੰਨਾ ਆਜੂਗਾ? ਚਾਰ। ਇਹ ਤੁਸੀਂ ਅੱਠਵੀਂ ਜਮਾਤ ਦੇ ਵਿੱਚ ਪੜ੍ਹਿਆ ਵਰਗ ਅਤੇ ਵਰਗ ਮੂਲ 'ਚ, ਤਾਂ ਸੋਲ੍ਹਾਂ ਦਾ ਵਰਗ ਮੂਲ ਕਿੰਨਾ ਆ ਗਿਆ? ਚਾਰ, ਤਾਂ ਵਿੱਚ ਇਕੱਲਾ ਕੀ ਰਹਿ ਗਿਆ? ਦੋ। ਤਾਂ ਇਹਦਾ ਮਤਲਬ ਏ ਸੀ ਦਾ ਮੁੱਲ ਕਿੰਨਾ ਆਜੂਗਾ? ਚਾਰ ਵਰਗ ਮੂਲ ਦੋ। ਇਸੇ ਤਰ੍ਹਾਂ ਇੱਥੇ ਬਹੱਤਰ ਕਿਵੇਂ ਬਣ ਸਕਦਾ? ਛੱਤੀ ਦੂਣਾ ਬਹੱਤਰ, ਕਿਉਂਕਿ ਦੋ ਵਾਰੀ ਸੀ ਨਾ ਛੱਤੀ, ਤਾਂ ਇਹਨੂੰ ਆਪਾਂ ਬਹੱਤਰ ਨੂੰ ਕੀ ਲਿਖ ਸਕਦੇ ਹਾਂ? ਦੋ ਗੁਣਾ ਛੱਤੀ, ਵੀ ਦੋ ਵਾਰੀ ਛੱਤੀ ਆ ਗਿਆ। ਹੁਣ ਛੱਤੀ ਦਾ ਆਪਾਂ ਨੂੰ ਪਤਾ ਵਰਗ ਮੂਲ ਕਿੰਨਾ ਹੁੰਦਾ? ਛੇ, ਕਿਉਂਕਿ ਛੇ ਦਾ ਵਰਗ ਛੱਤੀ, ਛੱਤੀ ਦਾ ਵਰਗ ਮੂਲ ਛੇ, ਤਾਂ ਬਾਹਰ ਤਾਂ ਆ ਗਿਆ ਛੇ ਇਹਦਾ, ਤਾਂ ਆਹ ਰਹਿ ਗਿਆ ਅੰਦਰ ਇਕੱਲਾ ਵਰਗ ਮੂਲ ਦੋ। ਤਾਂ ਇਹ ਥੋੜ੍ਹਾ ਜਿਹਾ ਇੱਥੋਂ ਸਮਝਣ ਵਾਲਾ ਸੀ, ਆਪਾਂ ਕਰ ਲਿਆ। ਹੁਣ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ ਇੱਥੇ ਕਿ ਸਮ ਚਤੁਰਭੁਜ ਦਾ ਖੇਤਰਫਲ, ਦਾ ਖੇਤਰਫਲ,
तो फार्मूला आप उपर लिखा हुआ कहदे बराबर आऊगा एक वटा दो गुणा विकर्ण का गुणनफल। तो विकर्ण किहड़ा पहला किन्ना आया चार वर्गमूल दो गुणा दूसरा किन्ना आया छे वर्गमूल दो। ठीक है तो हुण एक वटा दो उस तरह जे आप इन्हां दोनों की गुणा करा दिए छे चौका चौबी गुणा आ हुण वर्गमूल दो की गुणा वर्गमूल दो नाल कराई। ठीक है किन्ना आऊगा देखो वर्गमूल दो की गुणा वर्गमूल दो नाल करावांगे ये बन जूगा वर्गमूल का दो दुनी चार। तो आपको पता चार का वर्गमूल किन्ना हुंदा दो क्योंकि दो का वर्ग चार चार का वर्गमूल दो तो यदि थां ते आ गया दो। हुण आ दो नाल दो दोनों कट्टे गए कल्ला रह गया चौबी। तो ये आपको पता नहीं मीटर आ सेंटीमीटर आ की दिता सी तो इनू जो आपू ना पता होवे सेंटीमीटर दिता मीटर दिता जां एमएम दिता तो उहदी जगह ते आपां लिख दिंदे हुंदे आ इकाइयां। तो इस सम चतुर्भुज का खेत्रफल किन्ना आ जूगा चौबी इकाइया। तो इहदा तुसीं स्क्रीनशॉट आ जिहड़ा लै सकते हो ये नाल अपने अभ्यास 7.2 दे सारे सवाल हो जाते हैं तो ये लैसन आ जिहड़ा अपना कंप्लीट हो जाता। नैक्सट वीडियो दे विच कोई आपां अगला जिहड़ा लैसन आ कोई उसनू स्टार्ट करांगे।